चलो जी बूटा जी ईद का पहला दिन वड्डी ईद मेरे वालों भी सारे मुबारक होवे जनाब सुनने वालों देखने वालों ते बूटा जी चलो आ चाची का मोबाइल लैन दा अज इदा दे कवर नीले नीले रंगा दे ना बुढ़िया वाले होंगे कसमे। हैलो बूटा ओ भाई ओ कित्थे उंगला मारी जाना और जिन्हें गोश्त देना उन्होंने आप ही आ जाना बूटा जी। अच्छा दस ही रहे कि मैं मोबाइल फड़िया हालांकि कैलकुलेटर रहा हिसाब ला रहे भी किधे किधे लो आया तो किधे किधे हल रहा चलो मैं करिए शुरू ईद मुबारक ते हैं 3 2 दाता चाई सिगट बार पे खेत छुआवे खन्ने तू यार ते तुसी पहले रखो तुसी छाड़ ही दियो। हाँ इधर आ कप दे विच रख लो खाली है कप दे विच इंज करके वाड़ लो आ चलो जी लो जी फिर 50 49 48 47 45 44 43 41 43 38 38 37 36 35 34 34 हैं 34 33 29 28 27 26 25 तू अड़ गया छुड़ू तो बाड़ा काट और नहीं यार 24 23 22 21 20 18 17 16 15 14 13 12 11 10 9 8 7 6 5 4 3 2 1 क्यू। अस्सलाम नाजरी नाजरी आज 14 अगस्त का दिन मुल्क आज़ाद हुआ था। आज का दिन कायद आज़म साहब ने बहुत ज़्यादा मेहनत की थी नाजरी मैं 14 अगस्त के हवाले से 14 अगस्त खुदा का नाम है यार अज वड्डी ईद आ वड्डी ईद आ 14 अगस्त किधरों आ गई। अच्छा अच्छा जेन चो निकल गया ले पहला दिन आ ईद अज चलो दोबारा 89 52 21 अस्सलाम वालेकुम नाजिन आज बड़ी ईद का पहला दिन है। आज के दिन मुल्क आजाद हुआ था। ईद के पहले दिन की जश्न आजादी मुबारक हो। अच्छा यार कर जो तेरा दिल करता कर ईद का जे दिन झंडियां लगी हुई हर तरफ और ये आप मुबारक हो। लामा इकबाल साहब ने जो ख्वाब देखा कुर्बानी वो आज का दिन पूरा हुआ। बड़ी ईद के बड़ी खारिश नाजरीन को कुर्बानी आज का दिन लोग ऊंट वैरी वैरी बकरा और अपना बकरा नाजरीन कई लोग इस मौके पे वैरी करते हैं बल्कि वैरी गुड करते हैं वैरी वैरी गुड और कुछ लोग जो हैं वो वैरी बैड करते हैं हुआ गोश्त बांटते हैं एक गोश्त ढूंढता हूँ मां गोश्ती के लिए ना जी उद्दत का गाना दुनिया हसीनों का मेला मेले में भी दिल केला एक गोश्त ढूंढता हूँ मां बकरे में होती है एक रान जो गाना है रान मेरा एहसान अरे नादान के मैंने तुझसे किया है प्यार पहचान ताली मेहरबानी है जैसे भी कर लो मैं अगे भी कुर्बानी करने जाना ओए अताई कछाई मैनू तो कज कुर्बानी करने जानी अभी तो के पहचान तानू नहीं पता मेरी बुकिंग ही है कल परसों तक मैं अगे जाके वैड़ी करनी है। ओए वैड़ी पिया बड़ा रे बेदर्दी बेटा तू लोका दी गर्दना दे ऊपर जाना छुरी फेर दा दा ओ पहचान लोका दी गर्दना छुरी किते फेर रहे हैं असि ते जानवरा दी गर्दना ओ जानवरा ते किथे फेर दा तू एक बकरा मने छुरी फेर दा अगे चला जाना दूजे नु छुरी फेर दा अगे चला जाना ओ पहचान ओही तो काम मैं दस रहा एक बकरे ते छुरी फेरांगा ते अगे जावांगा ना अगे जा कुर्बानी कर आप तुसी मैनु ए दसो भी तुसी इथे तम दे नाल तदों ते जे मुंथली ते देखे जी प्रोफेशन तो मैं को इतना अरसा नहीं होया पिछले 1.5 साल तो बस है 2 साल तो मैं मुंथली का। अच्छा अच्छा हाँ जी वैसे मेरा यह कम नहीं गा मैं इस तो अलावा जेड़ा है ना कंप्यूटर दी क्लासा भी देना लो कर लो कर यानी कि तुसी वैदरी कसाई हो मौसमी कसाई की मतलब मैं पूरा कसाई गा तुसी कुर्बानी करवानी मैं हाजिर हूं कर ली मां ते कुर्बानी करके आप अपनी कुर्बानी देखे हैं मैं अपनी कसाई आप करदा मैं कुर्बानी को नहीं करौंदा। हेलो इधर सामने कैमरा हेलो हाँ जी अस्सलाम वालेकुम जी वालेकुम सलाम बूटा जी
बहुत चंगा किया जो अज तुम कसाई मेरे सामने लैन का यार ऐदा ना कर यार तेरी मेहरबानी बूटा जी इन्हों पहले पूछो भी लोगों के पैसे हराम दे होंगे ने जेडे लोग कुर्बानियां करते यहोजे 80% कसाई साल दे साल सिर्फ कसाई बनते ने और यहोजा बच्चा वेखो आ लग रहा कसाई यहोजे बकरा सिटन लग्या वह पैर अपने पैर तला के अपना गुट कटा गिटा कटा लेंगे ने इन्हों ये नहीं पता लगता बकरे के नाल बकरा सिबा नहीं करते बकरे के नाल कुश्ती कर रहे होंगे ने कभी बकरा उत्ते होंगे कभी ये थले होंगे ने यदि बूथी वेखो सही दसो तुम लग रहा कि कसाई होएगा ये कोई शकल च कसाइया ली कोई वहशत कोई यदि गलबात ये कंप्यूटर क्लासा रहा सिर्फ ना टाइम सिर बस नहीं तो कोई छुरी आप ही बकरा फड़ के अपने फेर लेंदा कहना अपना रशीद भाजी जी भाई तेनू ये पता भी जेड़ा बकरे दे विच दस्ती दा गोश्त दा किथे हुंदा आहो किथे हुंदा दस बस बकरे दे विच हुंदा लो कर लो गल दस्ती दा गोश्त बकरे दे विच हुंदा भाई जान मैं गलत कह रही हां मरे मैं केड़ा कहना भी छापर लैदा टंगिया हुंदा दस्ती वाला नाल ओहो भाई जान तुसीं एवें कॉल करके मेरा टाइम वेस्ट कर रहे हो भाई जान मैनूं इजाजत दिओ भाई जान मैं बकरा कराउणा होवे दस्सो किन्ने पैसे लोगे मैं तुहाडे को कुर्बानी कराउणी आ भाई जान 20,000 रुपया लवांगा 20,000 रुपया भरावा तू दंदियां वट वट के लाल करना उहनूं मतलब भाई जान तुम पता नहीं महंगाई बड़ी है बाहर पता तो करो रेट का मरे मैं 26,000 का बकरा लिया 20,000 तेन दे दा मैं 26,000 का बकरा तो मिल ही नहीं रहा भाई जान मिलता बेटे मैं लिया तू भी गल सो गल सुन 20,000 रुपए का बकरा यार चलो मैं 25 का 30 का लिया 35 का लिया 20,000 रुपया तेन दे दिया मैं पिछो चलो मेरी गल सुनो तुम 19,000 दे देना 1,000 छता तुम बेटा तेरे को कुर्बानी कराने का मतलब यह सेम ओदा ही है जिम्मे किसी बैकरी वाले जाके कहो कि भैन मेरी मोटरसाइकिल की ट्यूनिंग कर दो सेम ए सुहाब आ कंप्यूटर दू कलासा लेना बकरिया का बेड़ा लोगों कुर्बानिया का बेड़ा कर करी जाना तेरे वर्ग के कसाई बकरे को छुरी फेर के डर के आप बेहोश हो जाते हैं इन्ना कि दिल हों मुड़ के बाहर नस जाते 6 घंटे आते नहीं वापस खल भी बेकार काट दें भाजी खल असल च बकरिया की नहीं लाते बंजा की खल लाते हाँ घर वाले की लाते ने बूता दी तमें थलो मैं दसदा इन हूने पता लगता इनू पुथो भी इन तकबील आँदी तकबीर आँदी है अगे जान देना ठहर तेन मैं भाई जान इन्हू पूछो इन्हें सवेर दिया किन्नियां लोगों दी कुर्बानियां हराम खराब कीतियां ओए तू कल्ली छुरी फेरनी सीखी हो बस भाई जान छुरी ओए मिंट ठहरो जी ओ गल सुनो काका जी सवेर दे किन्ने बकरे कीते ने भाई जान मैं सवेर दे अल्हम्दुलिल्लाह 10 बकरे कर ले 10 बकरे तू कर रहा है जी मैं तू मैनू यह दस वैरियां भी खराब दीतियां होनियां ने लोता तीन वैड़ा तीन वैरियां 10 बकरियां च कुर्बानी तीन वैड़ा च कुर्बानी वह सब बकार गई वो जिबा तो हो लेकिन कुर्बान नहीं हो हलाल नहीं हो हलाल नहीं हो कैसिया गल कर रहे हो चाचा जी तुम पता ही नहीं मैं प्रोफेसनल कसाई हैगा बड़ा मेरा नाम है मेरे को इन्नी बुकिंग हैगी है तुम कह रहे हो मैं कसाई नहीं है कुर्बानी जायज नहीं हुई ना जी इसकी शक्ल देखें या कसाई लगता ये ऐसे लगता जैसे किसी क्लब में जो है वो गिटारिस्ट है हाँ जी की गल कर रहे हो चाचा जी तुम मेरे रोजी रोटी से लत मार रहे हो या तू कोई मेकअप आर्टिस्ट लगता है मेकअप लो केहो दिया गल्ला कर रहे हो साडा ते आर्ट दा काम भी कोई नहीं है हेलो हेलो अस्सलाम वालेकुम जी वालेकुम सलाम ईद मुबारक जी बूटा जी खैर मुबारक मैं बूटा जी इम्तियाज अली बोल रहा जी इम्तियाज अली जी हुकम इम्तियाज अली लाहौर बोल रहे हैं बूटा जी पहले गल ते जिन्ने भी देख रहे ने टीवी सारे नु मेरे लो बहुत बहुत जनाब ईद मुबारक होवे खैर मुबारक और दूजी गल है जेड़ा तुसी शर्ट दे उपरो एक ब्लू शर्ट पाई बड़े क्यूट लग रहे जे बूटा जी बिल्कुल है निका बच्चा जिवे ना बड़ा शरारती मासूम और बड़ा जिदा मतलब कहते ने ना कि बई मतलब प्यार आ रहा थोड़े तो उतो ईदा देना माशाल्लाह शक्ल दे बबलू जिदा ना बबलू कबलू नहीं होंगे बबलू बबलू ओ भाई मेरे गुगलू बगलू जे जेडे गुगलू बबलू कबलू मेरी बात सुन ले अपनी कुर्बान अपने बकरे की कुर्बानी मैं खुद करता हूँ तुसी हाँ जी आप ही मैं मुकम्मल तौर पर जरा आप करना हाँ जी मैं थवेले दया चेथा पाले इन्होंने नित्र पाई थी तो बनैन पाई थी हाँ जी यही मैं कपड़े पाए हुए धाया थी इन्होंने पतरे ने इन्हों अच्छा छुरी वो हज सी इन्होंने हज बूटा जी बकरा किया हाँ जी अच्छा अच्छा बहरहाल दे लेना जी अजकल पता नहीं लगता है बकरा ही कि मतलब बकरे ने दलती दलुती तो नहीं मारी थोनू
अच्छा यार कली छुरी फेरी तुसी बकरे नू या बाकी भी सारे लवाजमात कीते ने मतलब खालसा ला के सारा कुछ करके मैं ओदी खाल दे छोटे छोटे सोने सोने बोटियां काट के ओदे गोश ओदा गोश नु खल्ला ले नु देख के शाबाश यार ओ जरी दी जगह खाल काट ली सीरी ओदी जेड़ी है ओदे के पठे पाते कली सीरी दे गए ना बकरे के तीन हिस्से बकरे के गोश के तीन हिस्से काट के अपने फ्रिज दे विच मैं सेव कर ले दिमाग खराब कर दिता मेरा बीपी खराब कर दिता मेरा भी बीपी इतने दिन बूता दी तीन दिनों बला हाई तिथन का थी इन्हें मेरी दुआत भी दुआ दी बूटा जी पावे मैं घर पढ़ाते ने किन्ने तीन पावे सी बूटा जी निकले तीनों ते चों ओ लंगड़ा सी बकरा ओके हाँ जी तो गोश्त जो निकले नहीं उन्हें छुरी फेरी सारी वाह निकल गई उस तो बाद खालो कठी हो गई गोश्त निकले नहीं है नहीं सी बेच साई पाजी जी पाजी बूटा जी तो आनु पता है कि एक गोश्त चोरी भी करते ने लाजमी जेड़े ना नाल मुंडे दो देने ने रखे हों देने ना ओ बराजर चोरी ते लाजमी करते ने चोरी ना किया तो फिर क्या किया लाल कर दे ਤੁਸੀਂ ਗੋਸ਼ਤ ਘਰ ਦੇ ਦੇਣ ਤੇ ਫਿਰ ਲੈ ਲੈਂਦੇ ਜੇ ਜਾਂ ਆਪਣੀ ਮਰਜ਼ੀ ਨਾਲ ਵੀ ਐਂਟੀ ਕਰਪਸ਼ਨ ਕਰ ਲੈਂਦੇ ਜੇ ਅਸੀਂ ਆਪਣੀ ਮਰਜ਼ੀ ਨਾਲ ਹੀ ਲੈਨੇ ਆ ਭਾਈ ਜਾਨ ਵੈਸੇ ਘਰ ਦੇ ਵੀ ਆਪਣੀ ਮਰਜ਼ੀ ਨਾਲ ਦੇ ਦਿੰਦੇ ਨੇ ਨਹੀਂ ਮਤਲਬ ਕੀ ਲੈਂਦੇ ਜੇ ਤੁਸੀਂ ਚਾਰ ਪਾਵੇ ਦੇ ਦੇਣ ਵਾਹ ਹੋਰ ਹੋਰ ਨਾਲ ਜਿਹੜੇ ਸ਼ਗਿਰਦ ਹੁੰਦੇ ਨੇ ਉਹ 4-5 ਕਿਲੋ ਗੋਸ਼ਤ ਉਹਨਾਂ ਨੂੰ ਦੇ ਦੇਣ ਉਹ 5-7,000 ਉਹਨਾਂ ਨੂੰ ਬੱਚਿਆਂ ਨੂੰ ਦੇ ਦੇਣ 10,000 ਮੈਨੂੰ ਦੇ ਦੇਣ ਭਾਈ ਇੰਨਾ ਕੁ ਲਈਦਾ ਭਾਈ ਜਾਨ ਉਹ ਜ਼ਿਆਦਾ ਨਹੀਂ ਲੈਂਦੇ ਅਸੀਂ ਅੱਛਾ ਜੀ ਜ਼ਿਆਦਾ ਨਹੀਂ ਲੈਂਦੇ ਆਹੋ ਫਿਰ ਕਈ ਘਰਾਂ ਲੈ ਹੁੰਦੇ ਨੇ ਜੇ ਨਾਲ 8-10 ਕਿਲੋ ਗੋਸ਼ਤ ਦੇ ਦਿੰਦੇ ਨੇ ਇੱਕ ਰਾਨ ਦੇ ਦਿੰਦੇ ਆ ਥਾਲਾ ਤੋਂ ਲੈਣ ਤੋਂ ਬਾਅਦ ਧਰ ਦਿਆਂ ਤੇ ਤੀ ਵੱਧ ਦਿੰਦਾ ਭਜਾਨ ਬਖਸ਼ਾ ਕਰ ਦੇ ਤੇ ਕੁਰਬਾਨੀ ਕੀਤੀ ਉਹ ਦਾਲ ਮੇਰੀ ਦਾਲ ਤੋਂ ਨਾ ਪਾਵੇ ਤੁਥੀ ਲੈ ਦੇ ਥਿਰੀ ਤੁਥੀ ਲੈ ਦੇ ਦਾਲ 5 ਕਿਲੋ ਦੋ ਤੁਸੀਂ ਲੈ ਦੇ ਮਦਰ ਧਾਤਿਆਂ ਤੋਂ ਤੀ ਲੈ ਦੇ ਆ 3-4 ਕਿਲੋ ਬੱਚਿਆਂ ਨੇ ਚੋਰੀ ਵੀ ਪਾ ਲਿਆ ਹਾਂਜੀ ਭਾਈਜਾਨ ਉਹਨਾਂ ਦਾ ਵੀ ਹੱਕ ਬਣਦਾ ਉਹਨਾਂ ਦੀ ਕੁਰਬਾਨੀ ਘਰ ਵਾਲੇ ਨੇ ਕੀਤੀ ਜਿਹਨਾਂ ਨੇ ਕੁਰਬਾਨੀ ਕਰਤੀ ਉਹਨਾਂ ਨੇ ਪਿੱਛੇ ਕੀ ਰੱਖਿਆ ਸਾਰਾ ਗੋਸ਼ਤ ਮੰਗਣਾ ਹੁੰਦਾ ਨਹੀਂ 3-3,000 ਰੁਪਇਆ ਹੁੰਦ ਲੈਣਾ ਪਾਵੇ ਵੀ ਲੈਣੇ ਨੇ ਥਿਰੀ ਵੀ ਲੈਣੀ ਹੈ ਦੋਸਤ ਵੀ ਲੈਣਾ 10 ਬੱਕਰੇ ਵੀ ਕਰ ਚੁੱਕੇ ਹਾਂਜੀ ਥਾਪ ਲਾਓ ਤਿੱਥੇ ਦਲ ਪਹੁੰਚ ਤਿੰਨ ਵੈੜੀਆਂ ਵੀ ਕੀਤੀਆਂ ਦੇਖੋ ਮੇਰੀ ਗੱਲ ਸੁਣੋ 7 ਬੱਕਰੇ 3 ਵੈੜੀਆਂ ਅਸੀਂ ਸਾਰਾ ਸਾਲ ਗੋਸ਼ਤ ਕਿੱਥੋਂ ਖਾਣਾ ਨਾ ਜੀ ਨਾ ਅੱਜ ਵਕਤ ਹੋਇਆ ਇਸ ਕਸਾਈ ਕੀ ਕੁਰਬਾਨੀ ਕਾ ਮਿਲਚੇ ਇੱਕ ਸ਼ਾਰਟ ਬ੍ਰੇਕ ਕੇ ਬਾਅਦ ਵੈਲਕਮ ਬੈਕ ਨਾ ਜੀ ਓਏ ਕਸਾਈ ਦੁਹਾਈ ਮੇਰੀ ਗੱਲ ਸੁਣੇ ਹੁਣ ਦੇਖੋ ਭਾਈ ਜਾਨ ਤੁਸੀਂ ਗੱਲਾਂ 'ਚ ਮੇਰਾ ਨਾ ਵਕਤ ਜ਼ਾਇਆ ਕਰ ਰਹੇ ਹੋ ਮੈਨੂੰ ਇਜਾਜ਼ਤ ਦਿਓ ਮੈਂ ਅੱਗੇ ਵੀ ਜਾਣਾ ਤੇਰੇ ਹੱਥੇ ਮੈਂ ਪੂਰੀ 20 ਕਿਲੋ ਪੁਲਿਸ ਮੰਗਾਈ ਹੈ ਖੁਦਾ ਹਮਕੋ ਐਸਾ ਕਸਾਈ ਨਾ ਦੇ ਓ ਭਾਜੀ ਵੇਖੋ ਤੁਸੀਂ ਮੇਰਾ ਜਿਸੇ ਆਪਣੇ ਸਿਵਾ ਕੁਛ ਦਿਖਾਈ ਨਾ ਦੇ ਦੇ ਲੋ ਬੇਟਾ ਤੂੰ ਨਹੀਂ ਜਾ ਸਕਦਾ ਤੂੰ ਜਿੰਨੇ ਬੱਕਰਿਆਂ ਦਾ ਬੇੜਾ ਗੜਕ ਕਰਕੇ ਆਇਆ ਬੱਕਰਿਆਂ ਨੂੰ ਤੂੰ ਜਿਹੜਾ ਹਮ ਦੁਰਫਤ ਉਹਨਾਂ ਦੀ ਰੋਕ ਆਇਆ ਉਹਨਾਂ ਨੂੰ ਤੇ ਤੂੰ ਬੇੜਾ ਤੈਨੂੰ ਮੈਂ ਜਿੰਨੀ ਦੇਰ ਤੱਕ ਪੁਲਿਸ ਦੇ ਹਵਾਲੇ ਨਹੀਂ ਨਾ ਕਰਨਾ ਜਾਣਾ ਨਹੀਂ ਤੂੰ ਭਾਜਾ ਮੈਂ ਇੰਜੀ ਤਕਬੀਰ ਪੜੀ ਦੀ ਤੁਹਾਨੂੰ ਨਹੀਂ ਪਤਾ ਬੂਟਾ ਜੀ ਅਸਲਾਮ ਅਲੈਕਮ ਜੀ ਵਾਲੇਕਮ ਅਸਲਾਮ ਬੂਟਾ ਜੀ ਇਹ ਬੰਦਾ ਜਿਹੜਾ ਤੁਸੀਂ ਕੋਲ ਬਿਠਾਇਆ ਜਨਾਬ ਇਹ ਕੋ ਸਵੇਰੇ 8:30-9 ਵਜੇ ਦਾ ਮੇਰੇ ਬੱਕਰੇ ਨੂੰ ਜਨਾਬ ਇਹ ਬੰਦਾ ਛੁਰੀ ਫੇਰ ਕੇ ਗਿਆ ਜੇ ਕੱਲੀ ਕੀ ਨਾਮ ਭਾਜਨ ਤੁਹਾਡਾ ਅਫਜ਼ਲ ਮੇਰਾ ਨਾਮ ਜਨਾਬ ਅਫਜ਼ਲ ਅਫਜ਼ਲ ਸਾਹਿਬ ਕਿਹੜੀ ਜਗ੍ਹਾ ਤੇ ਛੁਰੀ ਫੇਰ ਕੇ ਗਿਆ ਇਹ ਜਨਾਬ ਧੌਣ ਤੋਂ ਬਿਲਕੁਲ ਧੌਣ ਤੋਂ ਲਾ ਕੇ ਹੀ ਫੇਰ ਗਿਆ ਜਨਾਬ ਮੇਰੀ ਰਹਿਸ਼ ਹੈਗੀ ਮੁਗਲਪੁਰਾ ਜੀ ਅਗਰ ਤੁਸੀਂ ਮੇਰੇ ਚੈਨਲ ਤੇ ਆ ਜਾਓ ਮੈਂ ਆਇਆ ਜਨਾਬ ਇਹਦੀ ਮੈਂ ਇਹਦੀ ਛੁਰੀ ਲੈ ਕੇ ਆਉਣਾ ਦੇਖਣਾ ਕੁਰਬਾਨੀ ਕੈਸੀ ਮੈਂ ਕਰਦਾ ਤੁਸੀਂ ਮਿਹਰਬਾਨੀ ਬਸ ਇੰਨੀ ਕਰਨੀ ਤੁਸੀਂ ਇਹਨੂੰ ਜਾਣ ਨਹੀਂ ਦੇਣਾ ਅੱਛਾ ਨਹੀਂ ਜਾਣ ਦਿੰਦੇ ਮੈਂ ਅੱਜ ਇੱਥੇ ਖੱਲ ਆਪ ਲਾਉਣੀ ਹੈ ਉਹਦਾ ਮੈਂ ਖੁਸਾ ਬਣਵਾ ਕੇ ਪਾਉਂਗਾ ਭਾਜੀ ਇਹਨੇ ਯਕੀਨ ਕਰੋ ਬੂਟਾ ਜੀ ਪਹਿਲੇ ਇਹਨੇ ਛੁਰੀ ਫੇਰੀ ਆ ਕੋਈ ਤਕਰੀਬਨ ਅੱਧਾ ਘੰਟਾ ਬੱਕਰਾ ਤੜਫਦਾ ਰਿਹਾ ਅੱਧੇ ਘੰਟੇ ਬਾਅਦ ਬੱਕਰਾ ਠੰਡਾ ਹੋਇਆ ਉਸ ਤੋਂ ਬਾਅਦ ਛੁਰੀ ਫੇਰਦੇ ਹੀ ਇਹਨੇ ਕਿਹਾ ਜੀ ਮੈਂ ਲਓ ਜੀ ਮੈਂ ਮੁੰਡੇ ਆ ਮੇਰੇ ਘਰਦੇ ਨੇ ਗੋਸ਼ਤ ਤੇ ਮੈਂ ਆਇਆ ਤੇ ਮੁੰਡੇ ਇੱਕ 13 ਸਾਲ ਦਾ ਇੱਕ ਕੋ 15 ਸਾਲ ਦਾ ਦੋ ਮੁੰਡੇ ਛੱਡ ਗਿਆ ਉਹਨਾਂ ਨੇ ਖੱਲ 'ਚ ਜਗ੍ਹਾ ਜਗ੍ਹਾ ਟੱਕ ਲਾ ਤਾ ਇੱਕ ਨੇ ਜਨਾਬ ਜੀ ਕੋ ਬੋਟੀ ਕੱਟਣ ਲੱਗਿਆ ਮੁੰਡੀ ਦੇ ਆਪਣੀ ਉਂਗਲ ਅੱਧੀ ਪੋਟਾ ਲਾ ਲਿਆ ਤਾ ਅਨਾੜੀ ਮੁੰਡੇ 13 ਸਾਲ ਦਾ 15 ਸਾਲ ਦਾ ਉਹਨੂੰ ਅਸੀਂ ਪੱਟੀਆਂ ਕਰਾਉਂਦੇ ਫਿਰਦੇ ਹਾਂ ਉਹ ਜਨਾਬ ਬੋਟੀ ਨਾ ਬੋਟੀ ਬੇੜਾ ਗਰਕ ਉਹਨਾਂ ਨੇ ਕਰਤਾ ਅੱਧੇ ਨਾ ਬਹੁਤਾ ਬੱਕਰਾ ਅਸੀਂ ਆਪ ਕਰ ਲਿਆ ਉਹ ਮੁੰਡਿਆਂ ਦੀ ਅਸੀਂ ਖਿਦਮਤ ਲੈਦਾ ਕਰਨੇ ਆ ਇਹ 4,000 ਰੁਪਇਆ ਮੇਰੇ ਕੋਲੋਂ ਲੈ ਕੇ ਗਿਆ ਜੀ ਇਹਨੂੰ ਪੁੱਛੋ ਇਹਨੇ ਮੇਰੀ ਕੁਰਬਾਨੀ ਦਾ ਇਹਨੇ ਬੱਕਰੇ ਨਾਲ ਉਹ ਹਾਲ ਕੀਤਾ ਪਤਾ ਨਹੀਂ ਉਤੋਂ ਫੜਿਆ ਗਿਆ ਸੀ ਬੱਕਰਾ ਇਹਦੇ ਘਰੋਂ ਕਿਤੋਂ ਜਾਤੀ ਹੈ ਜੀ ਹਾਂਜੀ ਬਿਲਕੁਲ ਮੈਂ ਇਹਦੇ ਤੇ 302 ਦਾ ਪਰਚਾ ਕਰਾਉਣਾ ਜੇ ਵੇਖਣਾ ਇਹਨੇ ਮੇਰਾ ਬੱਕਰਾ 2 ਸੀਗਾ
ਤੁਸੀਂ ਤਸ਼ਰੀਫ ਲਿਆਓ, ਜਾਣ ਨਹੀਂ ਦਿੰਦਾ ਮੈਂ ਇਹਨੂੰ। ਬਾਬਾ ਇਹਦੇ ਸ਼ਗਿਰਦ ਵੀ ਲੈ ਕੇ ਆਇਆ ਨਾ। ਮੈਂ ਪੁਲਿਸ ਪਤਾ ਕਿਉਂ ਬੁਲਾਈ? ਬਈ ਤੁਸੀਂ ਦੱਸੋ, ਜਿਸ ਬੱਕਰੇ 'ਤੇ ਤਕਬੀਰ ਨਾ ਪੜੀ ਜਾਏ ਉਹ ਹਲਾਲ ਹੈ? ਨਹੀਂ ਨਹੀਂ ਬਿਲਕੁਲ ਨਹੀਂ ਭਾਜੀ। ਹੁਣ 10 ਬੱਕਰੇ ਇਹ ਹਰਾਮ ਖੜਕੇ ਆ। ਹਾਂਜੀ ਦੱਸੋ ਭਾਜੀ, ਹੁਣ ਮੈਨੂੰ ਤਾਂ ਇਹ ਟੈਨਸ਼ਨ ਪੈ ਗਈ, ਉੱਤੋਂ ਮੈਂ ਨਵੀਂ ਗੱਲ ਸੁਣ ਲਈ ਵੀ ਇਹਨਾਂ 'ਤੇ ਤਕਬੀਰ ਵੀ ਨਹੀਂ ਪੜਨੀ ਆਉਂਦੀ। ਮੇਰੀ ਤਕਬੀਰ ਮੈਂ ਜੱਲਾ ਹੈ ਤੋ ਜਲ ਜਾਊਂਗਾ। ਦੱਸੋ ਯਾਰ, ਸਹੀ ਗੱਲ ਕਹਿਣ, ਇਹ ਹਦੀਤ ਵੀ ਆ ਤੇ ਥੁਲੀ ਇੰਨੀ ਤੇ ਤੇਜ਼ ਧਾਲ ਲਓ, ਜਿਹੜਾ ਦਾਨਵਰ ਦੇ ਉੱਤੇ ਅਥਾਨ ਤਰੋ ਤੇ ਉਹਨੂੰ ਜਦੋਂ ਥੁਰੀ ਫਿਰੇ ਤੇ ਉਹਨੂੰ ਜ਼ਿਆਦਾ ਜਿਹੜਾ ਦਰਦ ਨਾ ਹੋਵੇ ਤੇ ਉਹ ਤਿੰਦਾ ਅੱਧਾ ਤਿੰਦਾ ਬਦਰਾ ਤਰਫਦਾ ਰਿਹਾ। ਸਹੀ ਗੱਲ ਹੈ ਯਾਰ, ਜੇ ਤੈਨੂੰ ਦਿਆਤੀ ਤਿੰਨੀ ਜਾਨਵਰ ਦੇ ਨਾਲ ਐਂਜੀ ਹੁੰਦਾ ਹੈ ਤੁਹਾਨੂੰ ਨਹੀਂ ਪਤਾ। ਭਾਈਜਾਨ ਨੇ ਮੇਰੇ ਖਿਆਲ ਪਹਿਲੀ ਦਫਾ ਜਿਨ੍ਹਾਂ ਨੇ ਕਾਲ ਕੀਤਾ ਹੈ ਨਾ, ਫੋਨ ਕੀਤਾ, ਇਹਨਾਂ ਨੇ ਪਹਿਲੀ ਦਫਾ ਕੁਰਬਾਨੀ ਕੀਤੀ, ਇਹਨਾਂ ਨੂੰ ਨਹੀਂ ਪਤਾ ਉਹ ਭਾਈ ਮੇਰੇ ਬੱਕਰਾ ਇੰਜੀ ਤੜਫਦਾ ਕਿਉਂ ਮੈਨੂੰ ਮਰਵਾਣਾ ਹੀ। ਅੱਧਾ ਘੰਟਾ ਨਹੀਂ ਬੱਕਰਾ ਤੜਫਦਾ ਬੇਟੇ, ਅੱਧਾ ਘੰਟਾ ਤੂੰ ਤੜਫਣਾ ਜਦੋਂ ਪੁਲਿਸ ਨੇ ਆ ਕੇ ਤੈਨੂੰ ਲੈਦਰ ਦੀਆਂ ਛੁਰੀਆਂ ਫੇਰੀਆਂ ਨਾ। ਉਹ ਭਾਈ ਜਾਨ ਝੂਠ ਬੋਲ ਰਿਹਾ, ਤੁਹਾਨੂੰ ਕੀ ਪਤਾ ਤੁਸੀਂ ਕੋਈ ਵੇਖਿਆ? ਉਹ ਨਹੀਂ ਵੇਖਿਆ, ਤੈਨੂੰ ਤੜਫਦਿਆਂ ਅਸੀਂ ਵੇਖਾਂਗੇ ਬੇਟੇ। ਆ ਕਿੱਥੇ ਰਿਹਾ ਭਾਈ ਜਾਨ, ਮੈਨੂੰ ਜਾਣ। ਉਹ ਤੈਨੂੰ ਨਹੀਂ ਮੈਂ ਜਾਣ ਦੇਣਾ, ਜਾ ਜੇ ਤੇਰੇ 'ਚ ਕਮਜ਼ੋਰੀ ਹੈਗੀ ਆ ਨਾ ਤਾਂ ਜਾ ਕੇ ਦਿਖਾ। ਦੇਖੋ ਮੇਰੀ ਗੱਲ ਸੁਣੋ, ਤੁਸੀਂ ਜ਼ਬਰਦਸਤੀ ਕਰ ਰਹੇ ਹੋ, ਗਰੀਬ ਦੀ ਦਿਹਾੜੀ ਹੀ ਮਰਦੇ। ਗਰੀਬ ਦੀ ਦਿਹਾੜੀ ਅੱਜ ਸੋਚੇਗੀ ਬੇਟਾ, ਜਿਹੜੀ ਤੂੰ ਜ਼ਿਆਦਤੀ ਕਰਕੇ ਆਇਆ। ਉਹ ਭਾਈ ਜਾਨ ਜ਼ਿਆਦਤੀ ਕਿੱਥੇ ਕਰਕੇ ਆਇਆ, ਮੈਂ ਕੁਰਬਾਨੀ ਕਰਕੇ ਆਇਆ, ਜ਼ਿਬਾ ਕਰਕੇ ਆਇਆ। ਬੇਟਾ ਜ਼ਿਬਾ ਨਹੀਂ ਕਰਕੇ ਆਇਆ, ਤੂੰ ਸਿਰਫ ਬੱਕਰਿਆਂ ਦੇ ਢੱਕਣ ਖੋਲ ਖੋਲ ਕੇ ਰੱਖ ਆਇਆ। ਜੀ ਭਾਈ ਜਾਨ ਇੰਝ ਹੀ ਕਰੀਦਾ, ਹੋਰ ਕਿਸੇ ਕੋਲ ਪੁੱਛ ਲਓ ਤੁਸੀਂ। ਭਾਈ ਜਾਨ ਵੇਖੋ ਬੜੇ ਮੌਜੂਦ ਲੱਗ ਰਹੇ ਨੇ, ਇਹਨਾਂ ਕੋਲ ਪੁੱਛ ਲਓ ਭਾਈ ਜਾਨ ਇੰਝ ਹੀ ਜ਼ਿਬਾ ਕਰੀ। ਤਿੰਨ ਤਰੀਦਾ ਦੱਸਿਆ ਤੇ ਆਇਆ ਤੁਹਾਨੂੰ, ਜੇ ਤਰਫਦਾ ਰਵੇ ਅੱਧਾ ਘੰਟਾ। ਅੱਧਾ ਘੰਟਾ ਨਹੀਂ ਭਾਜੀ, ਉਹ ਝੂਠ ਬੋਲ ਰਿਹਾ, ਤੁਸੀਂ ਕੋਈ ਵੇਖਿਆ ਜਾ ਕੇ? ਅੱਧ ਅਸੀਂ ਆਪ ਤੀਤਾ ਬੂਤਾ ਦੀ, ਮੈਂ ਤੋਂ ਪ੍ਰੋਫੈਸ਼ਨਲ ਤਥਾਈ ਮੰਦਾਇਆ, ਤਾਰ 5ਵੀਂ ਤੇ ਬਤਰਾ ਤਰਫਿਆ, ਉਹ ਤੋਂ ਬਾਅਦ ਐਂ ਦਿੱਤਾ ਤੇ ਉਹਨੇ ਤੰਦ ਲਿਆ, ਬਸ ਅੱਧੇ ਦਿੰਦੇ ਪੌਣੇ ਦਿੰਦੇ ਜੋ ਉਹਨੇ ਬਤਰਾ ਤਰ ਦਿੱਤਾ ਹੈ ਤੇ। ਭਾਈ ਜਾਨ ਲੋਕੀ ਵੀ ਅੱਜ ਕੱਲ੍ਹ ਦੇ ਐਂ ਜੀ ਕਰਦੇ ਨੇ, ਪੈਸੇ ਵੀ ਦੇ ਦਿੰਦੇ ਨੇ, ਨਹੀਂ ਦਿੰਦੇ ਘੱਟ ਦਿੰਦੇ ਨੇ, ਤੇ ਉਤੋਂ ਗੱਲਾਂ ਵੀ ਕਰਦੇ ਨੇ, ਸਾਡਾ ਗੋਸ਼ਤ ਵੀ ਸਹੀ ਬਣਾਇਆ, ਐਂ ਜੀ ਕਰਤਾ, ਉਂਝ ਕਰਤਾ, ਖਲ ਕੱਢਦੀ, ਹੁਣ ਬੱਚਿਆਂ ਨੇ ਪਿੱਛੋਂ ਕੰਮ ਕਰਨਾ। ਅਸਲਾਮੁਅਲੈਕਮ ਜੀ। ਵਾਲੇਕਮ ਸਲਾਮ। ਬੂਟਾ ਜੀ, ਮੈਂ ਕਾਸ਼ਫ ਅਲੀ ਬੋਲ ਰਿਹਾ ਜਨਾਬ। ਬੂਟਾ ਜੀ। ਜੀ ਕਾਸ਼ਫ ਸਾਹਿਬ, ਹੁਕਮ। ਮੈਂ ਜੀ ਬੂਟਾ ਜੀ ਇਛਰੇ ਦੇ ਕੋਲੋਂ ਬੋਲ ਰਿਹਾ। ਤੁਸੀਂ ਵੀ ਇਹਨੂੰ ਉੱਤੇ ਪਥਾਨ ਤੇ ਨਹੀਂ ਲਿਆ ਤੇ? ਉਹੀ ਹਾਂ ਜੀ, 11ਵੇਂ ਦੀ ਛੁਰੀ ਫੇਰੀ ਹੈ। ਲੋ ਦੀ, ਇਹ ਹਰ ਤਾਲ ਇੱਥੇ ਹੋਣੀ। ਹੁਣ ਯਾਰ ਵੈਸੇ ਕਿੰਨਿਆਂ ਕੋਲੋਂ ਛੁਰੀ ਫੇਰ ਕੇ ਆਇਆ ਹੈ? ਯਕੀਨ ਕਰੋ, 10:30 ਵਜੇ ਦਾ ਛੁਰੀ, 11ਵੇਂ ਦਾ ਛੁਰੀ ਫੇਰ ਕੇ ਗਿਆ, ਔਰ ਮੈਨੂੰ ਕਹਿੰਦਾ ਜੀ ਮੈਂ 20-25 ਮਿੰਟ ਦੇ ਵਿੱਚ ਆਇਆ ਸਿਰਫ, ਔਰ ਤੁਸੀਂ ਇਹ ਲਾਂਤੀ ਦਾ ਕੰਮ ਦੇਖੋ, ਆਉਣ ਲੱਗਿਆ ਬੱਕਰਾ ਜਦੋਂ ਠੰਡਾ ਹੋ ਗਿਆ ਉਹਦੇ 2 ਪਾਵੇ ਵੀ ਲਾ ਕੇ ਲਾਇਆ, ਕਹਿੰਦਾ ਜੀ ਇਹ ਮੈਨੂੰ ਚਾਹੀਦੇ ਨੇ 2 ਪਾਵੇ ਮੈਨੂੰ ਦੇ। ਇਹ ਬੈਠਾ ਕਿੱਥੇ ਹੈ? ਮੈਂ ਆਉਣਾ ਜ਼ਰਾ। ਆ ਜਾ ਬੂਤਾ, ਤੁਸੀਂ ਥਾਪ ਲਾਓ, ਇਹ ਦੂਜਾ ਫੋਨ ਤੁਹਾਨੂੰ ਆ ਦਿਆ, ਇੱਧਰ ਥੁਰੀ ਫੇਰੀ, ਇਹ ਆਪਣੇ ਇਹ 7-8 ਬੱਤਰਿਆਂ ਨੂੰ ਥੁਰੀ ਫੇਰ ਤੇ ਸਿਰਫ ਆਇਆ ਦੇ, ਇਹਨੂੰ ਪੁੱਥੋ ਥਈ ਥਈ ਦਿੱਥੇ ਥੁਰੀਆਂ 3 ਫੇਰੀਆਂ ਨੇ। ਓਹੋ ਭਾਈ ਜਾਨ, 7-8 ਬੱਕਰਿਆਂ ਨੂੰ ਵੀ ਛੁਰੀ ਫੇਰ ਕੇ ਆਇਆ, ਹੋਰ ਮੈਂ ਕਿਹਨੂੰ ਤੁਹਾਨੂੰ ਛੁਰੀ ਫੇਰ ਕੇ ਆਇਆ? ਅੱਲਾ ਮਾਫ ਕਰੇ, ਕਿਹੋ ਜਿਹੀਆਂ ਗੱਲਾਂ ਕਰ ਰਹੇ ਹੋ, ਬੱਕਰਿਆਂ ਨੂੰ ਛੁਰੀ ਫੇਰ ਕੇ ਆਇਆ? ਤੇ 3-3 ਨੇ ਅਜੇ ਤੱਕ? ਭਾਈ ਜਾਨ 7 ਬੱਕਰੇ 3 ਵੈੜਾ ਕੀਤੀਆਂ ਨੇ ਤੇ ਅੱਗੇ ਮੈਨੂੰ ਤੇ ਥੁਰੀ 3 ਨੂੰ ਫੇਰਤੇ ਆਇਆ? ਭਾਈ ਜਾਨ 7 ਬੱਕਰਿਆਂ ਨੂੰ ਛੁਰੀ ਫੇਰੀ? ਸਾਡਾ ਕੰਮ ਹੁੰਦਾ ਛੁਰੀ ਫੇਰਨਾ, ਅੱਗੋਂ ਜਿਹੜੇ ਸ਼ਗਿਰਦ ਰੱਖੇ ਨੇ ਉਹ ਅੱਗੋਂ ਗੋਸ਼ਤ ਬਣਾ। ਅੱਛਾ, ਅੱਗੋਂ ਤੇ ਪਿੱਛੋਂ? ਦੇਖੋ ਤੁਹਾਡੀ ਮਿਹਰਬਾਨੀ। ਅੱਛਾ ਫਿਰ ਹੁਣ ਮੈਨੂੰ ਨਹੀਂ ਡਾਣਾ ਨਹੀਂ ਲੱਭਿਆ ਤੇ ਚੁੱਪ ਤੱਕ ਬੈਠ। ਓਏ ਚੁੱਪ, ਨਾ ਉੱਠਣਾ ਨਹੀਂ, ਉੱਠਣਾ ਨਹੀਂ। ਸਲਾਈ ਕਸਾਈ, ਮੈਂ ਤੇ ਤੇਰਾ ਬੂਤਾ ਦੀ ਆਦੇ ਦੀ ਪੁੱਤ ਦਾ ਦੋਸਤ ਦੇ ਰਹਿਣਾ ਉਹ ਭੁੱਲ ਤੇ ਥਾਨੇ। ਓਏ ਮੈਂ ਜ਼ਿੰਦਗੀ ਦੇ ਵਿੱਚ ਕਦੀ ਹੜਾਮ ਨੂੰ ਮੂੰਹ ਨਹੀਂ ਲਾਇਆ, ਪਰ ਤੂੰ ਮੈਨੂੰ ਇਹ ਦੱਸ ਅਛੇਵ ਕਿਉਂ ਨਹੀਂ ਕਰਾਈ? ਇਹ ਬੂਤਾ ਦੀ ਬੱਤ ਜ਼ਰਾ ਤਰਬਾਨੀ ਤੀਤੀ ਥੋੜੀ ਦੀ ਮਤਲਬ ਦੋਸਤ ਦੂਤ ਬੰਦੇ ਆ, ਇਸ ਤੋਂ ਜ਼ਰਾ ਥੋੜ੍ਹਾ ਜਿਹਾ ਟਾਈਮ ਨਹੀਂ ਲੱਗਾ, ਹੁਣ ਮੈਂ ਜ਼ਰਾ ਇੱਥੋਂ ਵਿਹਲਾ ਉਹਦੇ ਦਵਾਂਗਾ, ਫਿਰ ਦੱਸ ਦੀ ਥੇਵ ਤੂਤ ਰਾਮ ਨੇ। ਹੈਲੋ। ਅੱਛਾ ਕੁਰਬਾਨੀ ਕੀ ਵਜ੍ਹਾ ਸੇ ਜ਼ਰਾ ਹੋ ਗਿਆ? ਹਾਂ। ਅਸਲਾਮ ਅਲੈਕਮ ਜੀ। ਵਾਲਕਮ ਸਲਾਮ। ਤੇ ਬੂਟਾ ਜੀ ਈਦ ਮੁਬਾਰਕ। ਖਾਣ ਮੁਬਾਰਕ। ਆਪਣਾ ਜੋ ਹੈ ਭਾਜੀ ਤੁਹਾਨੂੰ ਵੀ ਬੜੀ ਬੜੀ ਈਦ ਮੁਬਾਰਕ। ਥੈਲ ਮੁਬਾਰਕ। ਔਰ ਇਹ ਜਿਹੜੇ ਆਪਣਾ ਕਸਾਈ ਸਾਹਿਬ ਬੈਠੇ ਨੇ, ਜਾ ਤੁਸੀਂ ਵੀ ਤੇ ਨਹੀਂ ਤਾਂ ਥੁਰੀ ਫਰਵਾ ਲਈ ਇਹਨਾਂ ਤੋਂ? ਨਹੀਂ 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 ਭਾਜੀ, ਮੈਂ ਜੀ ਇਹਨਾਂ ਨੂੰ ਕੋਈ ਸਵਾਲ ਪੁੱਛਣਾ ਚਾਹੁੰਦਾ ਬੂਟਾ ਜੀ, ਤੁਹਾਡੇ ਪ੍ਰੋਗਰਾਮ 'ਚ ਕਿ ਜਿਹੜੇ ਲੋਕ ਸਾਡੇ ਕੁਰਬਾਨੀ ਕਰਦੇ ਨੇ ਉਹਨਾਂ ਨੂੰ ਇਹ ਨਹੀਂ ਪਤਾ ਕਿ ਇਹ ਜਿਹੜੇ ਕਸਾਈ ਇੱਦਾਂ ਦੇ ਹੁੰਦੇ ਨੇ, ਇਹ ਜੀ ਦਾ ਮਾਂਜੀ ਹਾਂਡੇ ਵਰਗਾ ਮੂੰਹ ਹੈ, ਇਹਨਾਂ ਨੂੰ ਇਹ ਨਹੀਂ ਪਤਾ? ਜਾ ਇਹਨੂੰ ਪਹਿਲੇ ਤੁਸੀਂ ਐਕਸਪੀਰੀਅੰਸ ਪੁੱਛੋ ਇਹਦਾ, ਕਿ ਕਿੰਨੇ ਕਿੱਥੇ ਕੰਮ ਸਿੱਖਿਆ, ਕਿੰਨਾ ਐਕਸਪੀਰੀਅੰਸ ਆ? 2 ਸਾਲ? ਨਹੀਂ ਨਹੀਂ, ਉਹਨੇ ਤਾਂ ਡੇਢ ਸਾਲ। ਚਲੋ 6 ਮਹੀਨਾ ਵਾਧਾ ਘੱਟ ਹੋ ਗਿਆ। ਉਹ ਭਾਜੀ ਜਿਹੜੇ ਪ੍ਰੋਫੈਸ਼ਨਲ ਕਸਾਈ ਹੁੰਦੇ ਨੇ ਨਾ ਬੂਟਾ ਜੀ, ਉਹਨਾਂ ਨੂੰ ਬੱਕਰੇ ਦੀ ਇੱਕ ਇੱਕ ਬੋਟੀ, ਕਿਹੜੀ ਕਿਹੜੀ ਬੋਟੀ ਉਸ ਕਸਾਈ ਦੀ ਅੱਖ ਤੋਂ ਲੁਕਾਵਾਂ ਮੈਂ, ਉਹਨਾਂ ਨੂੰ ਸਾਰਾ ਪਤਾ ਹੁੰਦਾ। ਇਹਨਾਂ ਨੂੰ ਇੰਨਾ ਹੀ ਨਹੀਂ ਪਤਾ ਹੁੰਦਾ ਕਿਹੜੀ ਬੋਟੀ ਕਿੱਥੇ ਹੁੰਦੀ ਹੈ ਤੇ ਕਿਹੜੀ ਕਿਹੜੀ ਕੀ ਹੁੰਦੀ, ਬਲਕਿ ਇਹੋ ਜਿਹੇ ਕਈ ਜਿਹੜੇ ਨਾ ਉਹ ਛੁਰੀ ਫੇਰਨ ਲੱਗਿਆ ਬੱਕਰੇ ਦੀ ਧੌਣ ਹੀ ਲਾਦਾ ਕਰ ਦਿੰਦੇ। ਹਾਂਜੀ, ਉਹ ਕੁਰਬਾਨੀ ਨਹੀਂ ਹੁੰਦੀ। ਸਹੀ ਗੱਲ ਆ ਬੂਟਾ ਜੀ, ਬੜੇ ਵਾਕਿਆ ਐਸੇ ਹੋਏ ਨੇ, ਧੌਣ ਲਾ ਦਿੰਦੀ, ਉਸ ਤੋਂ ਬਾਅਦ ਕਸਾਈ ਦੌੜ ਜਾਂਦੇ ਨੇ ਤੇ ਮਹੱਲੇ ਵਾਲੇ ਮਗਰ ਮਗਰ ਹੁੰਦੇ ਨੇ। ਨਹੀਂ ਭਾਈ ਜਾਨ,
बड़ा मुश्किल सवाल किया यार शुआब से इस गल का तो मैनू भी नहीं हो पता मैनू पता दे तेनू पता हाँ ठीक है तुम दोनों समझ आ रही है तो फिर मैं कितने जाना बेटा मैं बाहरों गेट में ताला लवाता बेटा मैं बाहर सारे चैनल चो एक मुंडे नू कहता इनू गेट आउट नहीं होना देना देखो नाजरी ने छोटा सा वक्फा मिलते हैं एक शॉर्ट ब्रेक के बाद वेलकम बैक का नाजरीन प्रोग्राम में दोबारा खुश आमदीद वडीद का पहला दिन मुबारक हो हेलो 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 हाँ अस्सलाम वालेकुम जी बूटा जी वालेकुम सलाम बूटा जी मैं बहुत परेशानी दे आलम जी फोन किया हुकम बूटा जी गल है जी के जरा ध्यान ना सुनना गल मेहरबानी थोड़ी अच्छा गल है जी के मैं लिया एक वैड़ा चिट्टा गोरा भोला भाला लेके बूटा जी मैं घर आ गया 56,000 रुपये का मैं वैड़ा लिया जनाब लिया के मैं बनिया पूरा मल्ला राजी जनाब एन जाले दुआले छब छबा सारा माहौल ओदा ते मैं सिर्फ है जेड़े अपने तुसी कसाई जिहा बुढ़ी मूह बिठाया इनू मैं पुछना किन्ने पैसे लेगा लाल करन दे मैं इनू लै भी जावांगा वापस इत्थे छड भी जावांगा सिर्फ ओनू भावे छुरी फेर देन बस कली ते तल तरोना दूसरे दिन दा तीसरे दिन नहीं सुबह कर देन तल तर देन हाँ जी हाँ जी कल कर देन ठीक है भाई जान कल कर देंगे सवेरे 10 बजे 40,000 रुपया होएगा कादा भाई भाईजान जिबा करन दा भाजी 56,000 रुपये का मैं टोटल लिया है देखो भाईजान तुहानू 40,000 रुपया कादा भाईजान तुसी नेल कटर ना लाल करना उनू भाईजान तुहानू कसाई भी कोई नहीं लभना बारो रेट पता करो बड़े बड़े रेट चढ़े जे लो जी ठीक है जी डन हो गया भाईजान ओके डन हो गया 40,000 हो गया ਤੁਸੀਂ ਕਰਨਾ ਨਹੀਂ ਨਹੀਂ ਤੁਸੀਂ ਕਰਨਾ ਭਾਈ ਨਾ ਭਾਜੀ ਡਨ ਤੇ ਤੁਸੀਂ ਕਰਨਾ ਹੈ ਨਾ ਹਾਂ ਡਨ ਕਰ ਲਿਆ ਆਹੋ 40,000 ਹਾਂ ਠੀਕ ਬੂਟਾ ਜੀ ਜੀ ਐ ਹੁਣ ਤੁਹਾਡੇ ਸਾਹਮਣੇ ਜ਼ਬਾਨ ਹੋ ਗਈ ਸਾਡੀ ਦੋਵਾਂ ਦੀ ਹਾਂ ਠੀਕ ਹੈ ਯਾਰ ਲੇਕਿਨ ਤੂੰ 40,000 ਰੁਪਇਆ ਸਿਰਫ ਮੰਨ ਗਿਆ ਉਹਦਾ ਵੈਡ ਹੈ ਤਾਂ ਤੂੰ ਗਾਲੇ ਤਾਂ ਮਹਿੰਦਾ ਲੇ ਥਾਲਾ ਤੋਂ ਥੁਣਨ ਤੋਂ ਬਾਅਦ ਫੇਲ ਉਹਨਾਂ ਨੇ ਦੰਦ ਤਾਲੇ ਸੁਣੋ ਤਾਂ ਸਹੀ ਨਾ ਭਾਈ ਨਾ ਅੱਛਾ ਤਾਂ ਸੁਣਾਓ ਮੈਂ ਤੁਹਾਨੂੰ ਕਿਹਾ ਬੜੀ ਪਰੇਸ਼ਾਨੀ 'ਚ ਕਾਲ ਕੀਤੀ ਉਹ ਵਜ੍ਹਾ ਤੇ ਪੁੱਛ ਲਓ ਨਾ ਪਹਿਲੇ ਕੀ ਦੱਸੋ ਜਨਾਬ ਤੀਜ ਪੱਲੇ ਥਾਨੀ ਹੈ ਭਾਜਨ ਰਾਤ ਦਾ ਵੈੜਾ ਲਿਆਂਦਾ ਕੱਲ੍ਹ ਰਾਤ ਦਾ ਯਾਨੀ ਕਿ ਪਰਥੋਂ ਲਾਤ ਦਾ ਨਹੀਂ ਭਾਜਨ ਰਾਤੀ ਰਾਤ ਜਿਹੜੀ ਚਾਂਦ ਰਾਤ ਯਾਨੀ ਕਿ ਅੱਜ ਈਦ ਹੈ ਨਾ ਜਿਹੜੀ ਰਾਤ ਚਾਂਦ ਰਾਤ ਦੀ ਗੁਜ਼ਰੀ ਉਸ ਰਾਤ ਨੂੰ ਹਫ਼ਤੇ ਦੀ ਲਾਤ ਭਾਜਨ ਜੁਮੇ ਦੀ ਰਾਤ ਜਨਾਬ ਜੁਮੇ ਦੀ ਰਾਤ ਹਾਂਜੀ ਜੁਮੇ ਦੀ ਰਾਤ ਨੂੰ ਲਿਆਂਦਾ ਯਾਨੀ ਰਾਤੀ ਜਿਹੜੀ ਗਈ ਆ ਭਾਜਨ ਕੋ 18 ਤੋਂ 19 ਕਸਾਈ ਅੱਜ ਸਵੇਰ ਦੇ ਅੱਛਾ ਜੀ ਜਿਨ੍ਹਾਂ ਦੀਆਂ ਮੈਂ ਵੱਖੀਆਂ ਵੁੱਖੀਆਂ ਪੜਵਾ ਬੈਠਾ ਹਸਪਤਾਲ ਨੇ ਅੱਧੇ ਕ ਇੱਕ ਕਸਾਈ ਦਾ ਤੇ ਉਹਨੇ ਜਨਾਬ ਜੀ ਸਿੰਘ ਪਰੋਕ ਨਾ ਗੁਰਦਾ ਹੀ ਬਾਹਰ ਕੱਢਤਾ ਤੇ ਯਕੀਨ ਕਰੋ ਇੱਕ ਕਸਾਈ ਨੇ ਨਾ ਉਹਦੇ ਪਿਆਰ ਨਾਲ ਇੰਜ ਸਿਰ ਤੇ ਹੱਥ ਰੱਖਿਆ ਉਹਨੇ ਮੂੰਹ 'ਚ ਹੱਥ ਪਾ ਕੇ 4 ਉਂਗਲਾਂ ਉਹਦੀਆਂ ਖਾ ਗਿਆ ਇੱਕ ਉਂਗਲ ਸਿਰਫ ਛੱਡੀ ਉਹਨੂੰ ਕਿਸੇ ਨੂੰ ਇਸ਼ਾਰਾ ਸ਼ੁਰਾ ਕਰਨ ਵਾਸਤੇ ਬਸ ਉਸ ਤੋਂ ਬਾਅਦ ਕਿਸੇ ਨੇ ਕਿਹਾ ਜੀ 2 ਭਰਾ ਇਕੱਠੇ ਨੇ ਕਸਾਈ ਬਹੁਤ ਜਨਾਬ ਜ਼ਾਲਮ ਕਸਾਈ ਨੇ ਉਹਨਾਂ ਨੂੰ ਲਿਆਂਦਾ ਉਹਨਾਂ 'ਚੋਂ ਜਨਾਬ ਉਹਨਾਂ ਨੇ ਬਸ ਕੋਸ਼ਿਸ਼ ਕੀਤੀ ਆ ਉਸ ਤੋਂ ਬਾਅਦ ਅੱਜ ਲੋਕ ਜ਼ੋਰ ਦੀ ਨਮਾਜ਼ ਪੜ੍ਹ ਕੇ ਆ ਰਹੇ ਸੀ ਅਤੇ ਉਹਨਾਂ ਦੋਵਾਂ ਦੇ ਵਿੱਚੋਂ ਇੱਕ ਦਾ ਜਨਾਜ਼ਾ ਜਾ ਰਿਹਾ ਸੀ 5-7 ਰਾਹਗੀਰ ਉਹਨੇ ਫੜਕਾ ਕੱਢੇ ਨੇ ਜਾਂਦੇ ਮੋਟਰਸਾਈਕਲਾਂ ਸਿੱਟ ਦਿੰਦਾ ਸੀ ਟੱਕਰ ਮਾਰ ਕੇ ਉਸ ਤੋਂ ਬਾਅਦ ਮੋਟਰਸਾਈਕਲ ਵੀ ਨਹੀਂ ਸੀ ਚੁੱਕਦਾ ਕੋਈ ਡਰਦਾ ਇੱਦਾਂ ਦਾ ਅੱਥਰ ਆ ਜਿਹਾ ਵੈੜਾ ਪਤਾ ਨਹੀਂ ਉਹਦਾ ਮਾਲਕ ਉਹਨੂੰ ਵਹਿਸ਼ੀ ਗੁਜਰ ਫਿਲਮ ਵਹਾਉਂਦਾ ਰਿਹਾ ਵਾਰ ਵਾਰ ਆਹ ਘੰਟਾ ਕੁ ਪਹਿਲੇ ਇੱਕ ਕਸਾਈ ਹੋਰ ਆਇਆ ਜਨਾਬ ਔਰ ਵਹਿੜੇ ਨੇ ਉਹਦੇ ਮੂੰਹ 'ਤੇ ਮਾਰਿਆ ਸਿੰਘ ਉਹ ਡਰ ਕੇ ਦੌੜ ਪਿਆ ਅਸੀਂ ਮਗਰੋਂ ਉਹਨੂੰ ਕਸਾਈ ਨੂੰ ਵਾਅਦਾ ਦੇ ਕੇ ਕਿਹਾ ਕਿ ਭਾਈ ਨਾ ਤੁਹਾਡਾ ਡੇਲਾ ਡਿੱਗ ਪਿਆ ਜੇ ਬਾਹਰ ਆ ਲੈ ਜਾਓ ਅਤੇ ਇਹ ਭਾਈ ਕਦੋਂ ਆ ਰਹੇ ਜੇ ਤੁਸੀਂ ਹੁਣ ਫਿਰ ਦੇਖੋ ਭਾਈ ਜਾਨ ਉਹ ਬੱਕਰੇ ਅਤੇ ਵਹਿੜਾ ਮੈਂ ਕਰ ਲਿਆ ਨੇ ਮੈਂ ਤੁਹਾਨੂੰ ਦੱਸਿਆ ਮੈਂ ਇਸਲਾਮਾਬਾਦ ਜਾਣਾ ਇੱਕ ਉੱਠ ਕਰਨਾ ਉੱਥੇ ਜਾ ਕੇ ਹਾਂਜੀ ਊਠ ਤੇ ਮੇਰੇ ਕੋਲ ਟਾਈਮ ਨਹੀਂ ਗਾ ਨਹੀਂ ਤਾਂ ਮੈਂ ਜ਼ਰੂਰ ਤੁਹਾਡਾ ਬੱਕਰਾ ਜਿਹੜਾ ਨਾ ਵਹਿੜ ਆ ਕੇ ਕਰ ਦਿੰਦਾ ਹਾਂ ਬੇਟਾ ਤੈਨੂੰ ਕਰਨਾ ਹੀ ਪੈਣਾ ਜਦੋਂ ਤੈਨੂੰ ਉਹਦਾ ਵੱਜਣਾ ਨਾ ਉਹ ਸਿੰਘ ਸੰਘ ਸਿੰਘ ਸੁੰਘ ਸਿੰਘ ਸੰਘ ਸਿੰਘ ਉਦੋਂ ਤੈਨੂੰ ਵੇਖੀ ਪਤਾ ਲੱਗਦਾ ਆ ਜਾ ਬੇਟੇ ਢੁੱਡਾਂ ਉਡੀਕਦੀਆਂ ਵਹਿੜਾਂ ਵਾਜਾਂ ਮਾਰਦਾ ਆ ਜਾ ਪਰਦੇਸੀ ਆ ਦੇਖੋ ਭਾਈ ਜਾਨ ਤੂੰ ਜਿਹੜਾ ਤੇਰਾ ਕੰਮ ਆਣਾ ਛੁਰੀ ਫੇਰਦਾ ਤੂੰ ਛੁਰੀ ਫੇਰਨੀ ਹੈ ਜੀ ਕੱਲੀ ਛੁਰੀ ਗੋਸ਼ਤ ਵੀ ਨਹੀਂ ਕਰਨਾ ਲੇਕਿਨ ਤੁਸੀਂ ਮੈਂ ਤੇਰੀ ਗੱਲ ਸਮਝਦਾ ਪਿਆ ਹੁਣ ਤੂੰ ਮੇਰੀ ਗੱਲ ਸੁਣ 40,000 ਰੁਪਇਆ ਸਿਰਫ ਜਿਬਾ ਕਰਨ ਦਾ ਕੋਈ ਘੱਟ ਪੈਸੇ ਨਹੀਂ ਹੈ ਵਾਤੇ ਬਹੁਤ ਜ਼ਿਆਦਾ ਪੈਸੇ ਨਹੀਂ ਨਹੀਂ ਬਾਈ ਜਾਨ ਬਹੁਤ ਜ਼ਿਆਦਾ ਵੀ ਨਹੀਂ ਆਪ ਆਏਗਾ ਕਸਾਈ ਵੈੜ ਕੇ ਨੀਚੇ ਜੋ ਦਲਦ ਦੀ ਆਪ ਨੂੰ ਨੇ ਦੀਆ ਗੈਰੋਂ ਸੇ ਸ਼ਿਕਾਇਤ ਕੌਣ ਕਰੇ ਕੌਣ ਹੀ ਮਾਰ ਕੇ ਵੈੜ ਗਿੜਗਿੜਾ ਲੇਤੇ ਹੈ ਜੀ ਜੇ ਵੋ ਨਹੀਂ ਹੈ ਨਾ ਇਸਕੋ ਵੋ ਤਕਨੀਕ ਆਤੀ ਹੈ ਜੇ ਖਾਸ ਅੰਦਾਜ਼ ਸੇ ਕੌਣ ਹੀ ਮਾਰਤੇ ਹੈ ਪੂਰਾ ਗਾਇਆ ਥੱਲੇ ਡਿੱਗ ਪਏ ਬਿਲਕੁਲ ਸਹੀ ਤੈ ਰਹੇ ਠੀਕ ਆ ਥੱਲੇ ਉਹਦੀਆਂ ਲੱਤਾਂ ਵਗੈਰਾ ਜਿਹੜੀਆਂ ਉਹ ਪਹਿਲੇ ਬੰਨ ਲੈਂਦੇ ਆ ਫਿਰ ਛੁੱਟ ਲੈਂਦੇ ਉਹ ਜਿੱਦਾਂ ਦੇ ਭਾਈ ਗਾਈ ਦੱਸਣ ਦਿਆ ਨਾ ਯਾਰ ਵੈਸੇ ਇਹ ਉਹਦੀ ਇੱਕ ਢੁੱਡ ਦੀ ਮਾਰਨੀ ਆ ਹਾਂਜੀ ਇਸ ਕੋ ਕਿਆ ਪਤਾ ਦੇਖੋ ਮੇਰੀ ਗੱਲ ਸੁਣੋ ਤੁਹਾਨੂੰ ਬਹੁਤ ਜ਼ਿਆਦਾ ਤਜਰਬਾ ਤੁਸੀਂ ਵੈਸੇ ਵੱਡੇ ਹੋ ਤੁਸੀਂ ਭਾਈ ਨੂੰ ਰਸੀ ਜਾ ਕੇ ਵੈੜ ਕਰ ਦਿਓ ਮੈਂ ਕਰ ਦਾਂ ਹਾਂਜੀ
ਤੁਸੀਂ ਆਪ ਕਹਿ ਰਹੇ ਹੋ ਮੈਂ ਆਪਣਾ ਬੱਕਰਾ ਆਪ ਜੀਤਾ। ਮੇਰਾ ਹਾਲੇ ਮਰਨ ਦਾ ਕੋਈ ਮੂਡ ਨਹੀਂ, ਮੈਂ ਪਾਗਲ ਹਾਂ, ਹਲਾਕੂ ਖਾਂ ਟੈਪ ਵੜੇ ਦੇ ਅੱਗੇ ਜਾ ਕੇ ਖਲੋਆਂ। ਬੂਟਾ ਜੀ ਜੇ ਇਹ ਮੁੱਕਰਦਾ ਪਿਆਣਾ ਤੇ ਮੈਂ ਤੁਹਾਡੇ ਕੋਲ ਜੁਰਮਾਨਾ ਲੈਣਾ ਜੀ। ਜੁਰਮਾਨਾ ਭਾਈਆ ਜੁਰਮਾਨਾ ਮੈਂ ਤਾਂ ਤੁਹਾਡੇ ਕੋਲ ਵਾਪਸ ਹੀ ਨਹੀਂ ਲਿਆ, ਲੇਕਿਨ ਮੈਂ ਦੇ ਦੇਣਾ ਜੁਰਮਾਨਾ ਦੇ ਦੇਣਾ। ਹਾਲੇ ਤੱਕ ਨਾਲ ਹੀ ਸੀਗਾ ਸਾਡੇ ਦਲਮਾਨਾ ਜ਼ਿਲ੍ਹਾ ਦੀ, ਫਿਰ ਕੰਮ ਤੋਂ ਕੰਮ ਡਬਲ 80,000 ਰੁਪਇਆ ਹੋਣਾ ਚਾਹੀਦਾ। ਹਾਂਜੀ 80,000 ਦੇਵੇ ਜਾਂ ਕੇ ਸ਼ਹਾਦਤ ਵਸੂਲ ਕਰੇ। ਦੇਖੋ ਭਾਈ ਜਾਨ 80,000 ਕਿਸ ਗੱਲ ਦਾ, ਮੈਂ ਤੇ ਤੁਹਾਡੇ ਕੋਲ ਇੱਕ ਟਕਾ ਐਡਵਾਂਸ ਵੀ ਨਹੀਂ ਲਿਆ ਤੇ ਮੈਂ 80,000 ਕਿਥੋਂ ਗਰੀਬ ਆ। ਓਏ ਮੈਂ ਨਾ ਲਿਆ ਕੇ ਨਾ ਵੈੜਾ ਇੱਥੇ ਛੱਡ ਦੇਣਾ ਸੀ ਤੇ ਤੇਰਾ ਇੱਥੇ ਉਹਨੇ ਛੱਡਣਾ ਕੱਖ ਨਹੀਂ ਤੈਨੂੰ ਦੱਸਦਾ। ਭਾਈ ਜਾਨ ਚਾਰ ਇਹਦੇ ਕੋਲ ਹੁਣ 3 ਰਸਤੇ ਨੇ ਸਿਰਫ। ਹਾਂਜੀ ਇਸ ਕੇ ਇਲਾਵਾ ਕੋਈ ਹੱਲ ਇਸ ਕੇ ਪਾਸ ਨਹੀਂ ਹੈ। ਹਾਂਜੀ ਜਾਂ ਮੈਂ ਪੁਲਿਸ ਕੋ ਦੂੰਗਾ। ਹਾਂਜੀ ਜਾਂ ਮੇਰੇ ਵੈੜੇ ਨੂੰ ਦੇ ਦਿਓ, ਜਾਂ ਆਪਕੇ ਵੈੜੇ ਕੋ ਦੂੰਗਾ, ਜਾਂ 80,000 ਰੁਪਇਆ ਆਪਕੋ ਦੇਗਾ। ਹਾਂਜੀ ਸਹੀ ਆ। ਚੌਥਾ ਤੇ ਦੱਸੋ। ਚੌਥਾ ਬੇਟਾ ਕੋਈ ਨਹੀਂ, ਨਹੀਂ ਚੌਥਾ ਇਹ ਆ ਕਿ ਆ ਕੇ ਜ਼ਿਬਾ ਕਰ ਦੇ। ਦੇਖੋ ਭਾਈ ਜਾਨ ਮੈਂ ਤੁਹਾਨੂੰ ਫਿਰ ਵੀ ਕਹਿ ਰਿਹਾ ਕਿ ਮੈਂ ਜ਼ਰੂਰ ਕਰਦਾ, ਲੇਕਿਨ ਮੇਰੇ ਕੋਲ ਟਾਈਮ ਨਹੀਂ ਗਾ, ਮੈਂ ਇਸਲਾਮਾਬਾਦ ਜਾਣਾ। ਤੁਸੀਂ 3 ਦਿਨ ਦਾ ਨਾ ਇਸਲਾਮਾਬਾਦ ਭਾਈ ਜਾਨ, ਮੈਂ ਬਸ ਹੁਣੇ ਇੱਥੋਂ ਗੱਡੀ ਫੜਨੀ ਤੇ ਇਸਲਾਮਾਬਾਦ ਜਾਣਾ। ਅਸੀਂ ਉਹਨਾਂ ਨੂੰ ਤੈਨੇ ਆਪਣਾ ਵੈਲਾ ਇੱਥੇ ਲੈ ਆਉਣ, ਇੱਥੋਂ ਹੀ ਫੇਰ ਦਿੰਦੇ। ਨਹੀਂ ਨਹੀਂ ਯਾਰ, ਇੱਥੇ ਕਿਤੇ ਚੌਂਕ 'ਚ ਮੈਨੂੰ ਨਾ ਢੁੱਡ ਮਾਰ ਦੇਵੇ ਕਿਤੇ। ਉਹਨੇ ਨਹੀਂ ਭਾਈ, ਮੈਂ ਨਹੀਂ ਉਹਨੂੰ ਖੋਲਣਾ, ਆਪਾਂ ਹੀ ਆ ਕੇ ਉਹਨੂੰ ਖੋਲੇ। ਉਹਨੇ ਤੇ ਇੱਥੇ ਰਸਤੇ 'ਚ ਆਉਂਦੇ ਉਹਨੂੰ 300 ਜਣਾ ਮਾਰ ਦੇਣਾ। ਐਡੇ ਉਹਦੇ ਸਿੰਘ ਨੇ ਪਾਏ ਨਾ, ਸਿੰਘ ਪੂਰਾ ਦੇਖਿਆ, ਉਹਦੇ ਨਾਲ ਵੱਡੇ ਸਿੰਘ ਨੇ। ਤੁਹਾਡੀ ਮਿਹਰਬਾਨੀ ਆ, ਉਹ ਨਹੀਂ ਇੱਥੇ ਆ ਸਕਦਾ ਨਾ ਮੈਂ ਲਿਆਉਣਾ। ਫਿਰ ਇਹਨੂੰ ਉੱਥੇ ਲੈ ਦਈਏ। ਹਾਂਜੀ ਇਹਨੂੰ ਉੱਥੇ ਲੈ ਜਾਓ। ਪੁੱਤਰ ਮੇਰੀ ਗੱਲ ਸੁਣ, ਡਰ ਨਾ, ਥੋੜੀ ਹਿੰਮਤ ਕਰ ਜ਼ਰਾ। ਆਹੋ ਯਾਰ ਮੈਂ ਵੀ ਇੱਥੇ ਬੈਠਾ ਤੇਰੇ ਨਾਲ ਹੀ ਹੋਣਾ। ਉਹ ਭਾਈ ਜਾਨ ਮੈਨੂੰ ਲੱਗਦਾ ਤੁਹਾਡਾ ਜਾਨਵਰ ਸਹੀ ਨਹੀਂ ਗਾ, ਕੁਰਬਾਨੀ ਨਹੀਂ ਲੱਗਣੀ ਉਹਦੀ। ਲਓ ਆਹੋ। ਉਹ ਯਾਰ ਨਹੀਂ ਯਾਰ, ਬੜੇ ਜਾਨਵਰ ਹੁੰਦੇ ਨੇ, ਕਈ ਬੱਕਰੇ ਜਿਹੜੇ ਛੁਰੀ ਫਿਰੀ, ਕਈ ਗਾਈਆਂ ਛੁਰੀਆਂ ਫਿਰੀਆਂ ਉੱਠ ਕੇ ਦੌੜ ਜਾਂਦੀਆਂ ਨੇ, ਲੇਕਿਨ ਹੁੰਦੀਆਂ ਹੀ ਨਹੀਂ ਨਾ। ਤੂੰ ਹਿੰਮਤ ਕਰ ਯਾਰ, ਜਵਾਨ ਆਦਮੀ ਆ ਤੂੰ। ਨਹੀਂ ਭਾਈ ਜਾਨ, ਉਹ ਜਾਨਵਰ ਸਹੀ ਨਹੀਂ ਹੁੰਦਾ, ਉਹਦੀ ਕੁਰਬਾਨੀ ਜਾਇਜ਼ ਨਹੀਂ ਹੈਗੀ। ਨਾ ਜਿਹੜੇ ਹਮਨੇ ਜੇ ਤੈਅ ਕੀਆ ਕਿ ਇਨਕੋ ਜਾਂ ਪੁਲਿਸ ਕੇ ਹਵਾਲੇ ਕੀਆ ਜਾਏਗਾ, ਜਾਂ ਇਸ ਵੈੜੇ ਕੇ ਹਵਾਲੇ ਕੀਆ ਜਾਏਗਾ, ਜਾਂ ਇੱਕ ਔਰ ਬੰਦਾ ਆ ਰਿਹਾ ਜਿਸਨੇ ਫੋਨ ਕੀਆ ਥਾ ਕਿ ਇਸਕੋ ਬਿਠਾਇਆ ਮੈਂ ਆ ਰਹਾ ਹਾਂ, ਜਿਸ ਕੀ ਛੁਰੀ ਫੇੜ ਕੇ ਜੇ ਵਾਪਸ ਆ ਗਿਆ, ਉਹ ਵੀ ਆ ਗਿਆ ਤੇ ਆਉਣ ਵਾਲਾ ਹੋਏਗਾ। ਨਾ ਜਿਹੜੀ ਇਸ ਕੇ ਸਾਥ ਹੀ ਮੇਰੇ ਪ੍ਰੋਡਿਊਸਰ ਸਵੈਪ ਕੋ ਮੁਝੇ ਔਰ ਇਸ ਅਤਾਈ ਕਸਾਈ ਕੋ ਇਜਾਜ਼ਤ ਦੀਜੀਏ, ਕੱਲ ਇਨਸ਼ਾਅੱਲਾ ਤਾਲਾ ਈਦ ਕੇ ਦੂਸਰੇ ਰੋਜ਼ ਵੀ ਹਮ ਆਪ ਖੇਸ਼ੇ ਪਿਦਮਤ ਹੋਵੋਗੇ, ਖੁਸ਼ ਰਹੇ, ਹੰਸਦੇ ਖੇਲਦੇ ਰਹੇ। ਨਾਜ਼ਰੀਨ ਅੱਲਾਹ ਹਾਫਿਜ਼।